जी अस्सलाम वालेकुम फ्रेंड्स, वेलकम टू आई यूट्यूब चैनल पंजाबी शौक। तो की हाल है सब दोस्तों वीरां दा? उम्मीद करते हैं सब खैर आफिया नाल होणगे। कि मोस्टर जा रहा जिस तरह के टाइटल लेके तुहानूं पता चल गया होणा, मोस्टर कितने जा नहीं रहा। ठीक है, मोस्टर जिधरों आया सीगा उधर ही वापस जा रहा वा। तकीर भाई दे दोस्त आ, ठीक है, उन्होंने थोड़ा जिहा शौक आ लड़ाण दा, ते उन्होंने कहा जी असीं मोस्टर लैके जाणा वा ते असीं लड़ाणा वा। तो इनू तुम जिस तरह के किसी दोस्तों पता होना कचर की प्रॉब्लम बन गई सी, उन्होंने काफ़ी वीक हो गया सीगा जदों ट्रीटमेंट किया माशा हूँ तक सैट होया, तो फिर लत सट लवाई हुई है। तो बहरहाल तुहानूं रूह ही दिखाने हैं, एक बिल्ला दे के जनाब मोस्टर लैके जा रहे हैं। मैं तो उन्होंने कहा रहन दो तुसीं, वह भी बहरहाल उन्होंने कहा कि चलो तुहानूं दे जांदे आ बिल्ला, तुहानूं चैक कराने तो मोस्टर लैके जा रहे हैं। भाई भाई ने मिलवाने तुहानूं, इन्हां जरा थोड़ा जिहा फाइट शाइट का शौक आ, तो चैक कराने तुहानूं, कोई लड़ान नहीं लगे है पिछले राशद भाई देश करके खड़े हो गए, मेरी लड़ाई करा लगे हैं, लड़ान नहीं लगे जनाब। ठीक है, तो यह बिल्ला बिल्ला चैक कराने तो मोस्टराज लैके जा रहे हैं भाई। फिर जो दो चैनल तो नवे ने अपना चैनल सबसक्राइब करो, वीडियो लाइक शेयर कमेंट जरूर करो। तो चले तुम बिल्ला चैक कराने फिर तुम मोस्टर दिखाने जी। ए जी बिल्ला पदायशी, इनकी लुंडा हैगा जी, ठीक है, इनकी इन्नी की पूछ हैगी है, एक अखें की काली है। ठीक है, यह चैक कर लो। ਐ ਜੀ ਬਿੱਲਾ ਆ ਗਿਆ, ਇੱਧਰ ਲਿਆਓ ਬਾਬਾ ਜੀ ਮੌਨਸਟਰ ਨੂੰ, ਇੱਧਰ ਲਿਆਓ, ਇੱਧਰ ਇੱਧਰ ਜਿਹੜਾ ਐਂ ਦੀ ਲੱਤ 'ਤੇ ਨਾ ਸੱਟ ਲਵਾਈ ਹੋਈ ਹੈ ਇਹਨੇ। ਮੌਨਸਟਰ ਉਹ ਗੁਹਾਟੀ ਵਲੈਤੀਆਂ 'ਚੋਂ ਆ, ਇਹ ਮੌਨਸਟਰ ਪਿਓਰ ਵਲੈਤੀਆਂ ਦੇ ਵਿੱਚੋਂ ਆ। ਇਹ ਭਾਈ ਜੀ ਸਾਡੇ ਕੋਲ ਲੈ ਕੇ ਜਾ ਰਹੇ। ਅਸਲਾਮ ਵਾਲੇਕਮ। ਵਾਲੇਕਮ ਸਲਾਮ। ਅਸਲਾਮ ਭਾਈ, ਕੀ ਹਾਲ ਚਾਲ? ਸ਼ੁਕਰ ਅੱਲਾ ਦਾ। ਅੱਛਾ, ਤੁਹਾਨੂੰ ਕਿੱਥੋਂ ਸ਼ੌਕ ਪੈ ਗਿਆ? ਮੈਂ ਬਤਾ, ਇਹ ਤਾਂ ਦੋਸਤਾਂ ਨੂੰ ਪਤਾ ਹੋਣਾ ਵੇਖਣ ਵਾਲਿਆਂ ਨੂੰ ਕਿ ਇੱਕ ਚੱਕ ਆਰਾਮ ਦੇ ਵਾਲੀ, ਹਰ ਬੰਦਾ ਹੀ ਗੁਲਟਰੀਆਂ ਦਾ ਲੜਾਉਣ ਦਾ ਸ਼ੌਕ ਕਰਦਾ। ਬਿਲਕੁਲ ਅਸਲਾਮ ਦਾ, ਜਿਸ ਤਰ੍ਹਾਂ ਤੁਹਾਨੂੰ ਪਤਾ ਤਕੀਰ ਭਾਈ ਨੂੰ ਵੀ ਸ਼ੌਕ ਆ, ਸਾਰਿਆਂ ਨੂੰ ਇੱਕ ਚੱਕ ਦੇ ਜਿੰਨੀ ਵਾਮ ਸਾਰਿਆਂ ਨੂੰ ਲੜਾਉਣ ਦਾ ਸ਼ੌਕ, ਲੜਾਉਣ ਦਾ ਸ਼ੌਕ ਹੈ ਤਾਂ ਜੀ। ਹਾਂਜੀ ਬਿਲਕੁਲ। ਤੇ ਉਹ ਹੁਣੇ ਆਪਣਾ ਤੁਸੀਂ ਮੌਨਸਟਰ ਲੜਾਓਗੇ ਕਿਹਦੇ ਨਾਲ? ਇਹ ਤੇ ਛੋਟੇ ਕਰਦੇ ਆ ਤਾਂ ਜੋੜ ਛੋੜ ਲੱਭ ਜਾਂਦੇ ਨੇ। ਹਾਂਜੀ ਅਸਲਾਮ ਭਾਈ, ਇਹਦੀ ਹੁਣ ਥੋੜੀ ਜਿਹੀ ਇਹਦੀ ਮਤਲਬ ਕਰਾਂਗੇ ਸੇਵਾ ਸੁਭਾ ਦੀ। ਹਾਂ, ਇਹਨੇ ਟ੍ਰੇਨਿੰਗ ਸ਼ੇਨਿੰਗ ਵੀ ਹੋਣੀ ਵਾਲੀ, ਦੌੜ ਭੱਜ ਵੀ ਇਹਦੀ ਜਿਹੜੀ ਹੈ ਨਾ। ਹਾਂ ਬਿਲਕੁਲ, ਮੇਰੀ ਸਿਹਤ ਵਗੈਰਾ ਮਗਰ ਕਚਰੇ ਕੁਚਰਿਆਂ ਦੇ ਬਿਲਕੁਲ ਠੀਕ ਹੋ ਗਏ ਆ ਸਾਰੇ ਨਾ? ਬਿਲਕੁਲ, ਇੱਕ ਵਾਰੀ ਸਿਹਤ ਸੂਤ ਦੀ ਕੰਪਲੀਟ ਹੋ ਜਾਏ ਨਾ, ਮਤਲਬ ਸਿਹਤ ਵੱਲੋਂ, ਫਿਰ ਇਨਸ਼ਾਅੱਲਾ ਤਾਲਾ ਦੱਸਾਂਗੇ ਫਿਰ ਜਿਸ ਦਿਨ ਤੁਸੀਂ ਲੜਾਇਆ ਤੁਹਾਨੂੰ। ਨਾ ਯਾਰ, ਸਾਨੂੰ ਤਾਂ ਵੈਸੇ ਦੁੱਖ ਹੋ ਰਿਹਾ, ਦਿਲ ਵੀ ਅੱਜ ਨਾ ਕਰ ਰਿਹਾ। ਬਹਰਲ ਮੈਨੂੰ ਇਹ ਸੀ, ਮੈਂ ਕਹਿੰਦਾ ਕਿਸੇ ਨੂੰ ਦੇਣ ਲੱਗਾ ਨਾ, ਆਪਣੇ ਕੋਲ ਹੀ ਆ ਅਸੀਂ। ਆਹ ਅਰਸਲਾਨ ਭਾਈ ਇੱਥੇ ਵੀ ਤੁਹਾਡੇ ਘਰ ਹੀ ਪਟਾਇਆ ਜਾਣਾ, ਕੋਈ ਗੱਲ ਨਹੀਂ ਹੈਗੀ ਯਾਰ। ਤੇ ਤਕੀਰ ਭਾਈ ਨੇ ਕੱਲ ਮੈਨੂੰ ਕਿਹਾ ਜੀ ਅਰਸਲਾਨ ਭਾਈ ਦਾ ਗੱਲ, ਮੈਂ ਕਿਹਾ ਜਨਾਬ ਤੁਸੀਂ ਵੈਸੇ ਹੀ ਲੈ ਜਾਓ, ਤੁਸੀਂ ਕੁੱਤਾ ਨਾਮ ਹੀ ਦੇ ਕੇ ਜਾਓ ਤੇ ਕੋਈ ਗੱਲ ਨਹੀਂ ਹੈਗੀ, ਮੈਂ ਤੁਹਾਡੇ ਨਾਲ ਕੋਈ ਸੌਦੇਬਾਜ਼ੀ ਨਹੀਂ ਕੀਤੀ। ਹਾਂਜੀ ਠੀਕ ਹੈ, ਤੁਸੀਂ ਆਪਣੇ ਖੁਸ਼ੀ ਨਾਲ ਦੇ ਕੇ ਗਏ ਆ, ਲਿਜਾਣਾ ਵਿਛਾ ਕੇ ਲੈ ਜਾਓ ਤੇ ਉੱਥੇ ਜਾ ਕੇ, ਮੈਂ ਤੁਹਾਡੇ ਕੋਲ ਦੋ ਰੱਖ ਨਹੀਂ ਹੋਣੇ, ਹੁਣ ਵੇਖੋ ਜਾ ਰਿਹਾ ਇੱਧਰ ਮੌਨਸਟਰ। ਓਏ ਬਸ ਮੌਨਸਟਰ, ਬਸ ਬਸ। ਅੱਛਾ ਉਹ ਲੜਦਾ ਨਹੀਂ ਹੈਗਾ, ਸਾਨੂੰ ਉਹਦਾ ਜ਼ਰਾ ਥੋੜ੍ਹਾ ਜਿਹਾ ਬੈਨੀਫਿਟ ਇਹ ਹੈਗਾ ਕੋਈ ਪੱਠਾ ਭਾਜੇ ਨਾ, ਅਤੇ ਉਹਦਾ ਪੱਠੇ ਦਾ ਇਹ ਫਾਇਦਾ ਹੈਗਾ ਕਿ ਉਹ ਤੰਗ ਤੁੰਗ ਵੀ ਨਹੀਂ ਜ਼ਿਆਦਾ ਕਰਦਾ, ਨੁਕਸਾਨ ਇਹਦੇ ਆ ਜ਼ਿਆਦਾ ਨੁਕਸਾਨ ਨਹੀਂ ਕਰਦਾ ਹੈਗਾ। ਤਕੀਰ ਭਾਈ ਦੀ ਕਾਲ ਵੀ ਆ ਗਈ, ਤੁਸੀਂ ਫੋਨ ਸੁਣ ਲਓ। ਹੁਣ ਕਿਹਾ ਵੀਡੀਓ ਬਣਾ ਰਹੇ ਹਾਂ ਬਿੱਲੇ। ਇਹ ਬਿੱਲਿਆ, ਆਹ ਬਿੱਲਾ ਆ ਗਿਆ ਜੀ। ਆਹ ਬਿੱਲਾ ਨੇ ਪਹਿਲੀ ਵਾਰੀ ਲੜਾਇਆ ਅਤੇ ਬਿੱਲੇ ਦਾ ਕੰਨ ਜ਼ਖਮੀ ਕਰਾਤਾ, ਕੁੱਤੇ ਨਾਲ ਖੁੱਲ੍ਹ ਕੇ ਲੜ ਪਿਆ ਜੀ। ਠੀਕ ਹੈ, ਹੈੱਡ ਸ਼ੈਡ ਚੰਗਾ ਬਿੱਲੇ ਦਾ, ਓਕੇ ਆ ਜੀ। ਉਹ ਤਕੀਰ ਭਾਈ ਨਾਮ ਹੀ, ਸਪੀਕਰ ਖੋਲ੍ਹੋ ਜ਼ਰਾ, ਵੀਡੀਓ ਜੀ ਗੱਲ ਕਰਦੇ ਹਾਂ। ਵੀਡੀਓ ਬਣਾ ਰਹੇ ਹਾਂ, ਸਪੀਕਰ ਖੋਲ੍ਹਣ ਲੱਗੇ ਹਾਂ, ਵੀਡੀਓ ਕਾਲ 'ਤੇ। ਹੈਲੋ, ਵਾਲੇਕੁਮ ਸਲਾਮ। ਤਕੀਰ ਭਾਈ ਗੱਲ ਜ਼ਰਾ ਲਿਹਾਜ਼ ਨਾ ਕਰੀਏ, ਵੀਡੀਓ ਦੇ ਵਿੱਚ ਤੁਹਾਡੀ ਆਵਾਜ਼ ਆ ਰਹੀ ਹੈ। ਸ਼ੁਕਰ ਅੱਲਾ ਦਾ। ਮੈਂ ਕਿਹਾ ਜਨਾਬ ਕੁੱਤਾ ਪਸੰਦ ਨਾ ਵੀ ਆਉਂਦਾ ਹੈਗਾ ਤੇ ਫਿਰ ਵੀ ਤੁਹਾਨੂੰ ਕਿਹਾ ਜੀ ਮੌਨਸਟਰ ਲੈ ਜਾਓ ਭਾਈ। ਚਲੋ ਬੜੀ ਮਿਹਰਬਾਨੀ ਸਰ, ਬੜੀ ਮਿਹਰਬਾਨੀ। ਆਹੋ, ਇਹ ਤੁਹਾਡੇ ਕੋਲ ਆਇਆ ਸੀ ਜਨਾਬ, ਤੁਸੀਂ ਦਿੱਤਾ ਸੀਗਾ, ਕੋਈ ਗੱਲ ਨਹੀਂ, ਸਾਨੂੰ ਉਮੀਦ ਆ ਤੁਸੀਂ ਸਾਨੂੰ ਕੋਈ ਹੋਰ ਵੀ ਲੱਭ ਕੇ ਦੇ ਸਕਦੇ। ਨਹੀਂ ਸੋਹਣਾ ਮਾਸ਼ਾ ਅੱਲਾ ਜੀ ਹੱਡ ਪੈਰਾਂ ਦਾ। ਹਾਂਜੀ ਸੋਹਣਾ, ਤੁਹਾਨੂੰ ਪਤਾ ਸਾਨੂੰ ਕਿਹੜਾ ਕੋਈ ਲੜਾਉਣ ਦਾ ਸ਼ੌਕ ਆ, ਨਸਲੀ ਹੋਵੇ ਜਾਨਵਰ ਬਸ। ਨਾਲੇ ਨਾਲੇ ਚਾਰ ਦਿਨ ਤਕੀਰ ਭਾਈ ਇਹਦਾ ਥੋੜ੍ਹਾ ਜਿਹਾ ਗੁੱਸਾ, ਇਹਦਾ ਗੁੱਸਾ ਵੀ ਠੰਡਾ ਹੋ ਜਾਏਗਾ ਜ਼ਰਾ, ਮਾਰ ਮੂਰ ਖਾਏਗਾ ਨਾ ਕਿਤੇ ਚੰਗੇ ਜਿਹੇ ਕੁੱਤੇ ਕੋਲੋਂ। ਹੈਂ, ਰਾਜ਼ੀ ਹੋ ਗਿਆ ਜੀ ਆਪਣੇ ਨਵੇਂ ਮਾਲਕ ਨਾਲ, ਅਟੈਚ ਹੋ ਗਿਆ ਜੀ। ਹਾਂਜੀ, ਅੱਗੇ ਭਾਵਾਂ ਮੈਂ ਨਾ ਵਾਂ, ਮੈਨੂੰ ਲੱਗਦਾ ਹੁਣ ਮੈਨੂੰ ਇੱਕ ਚੱਕ ਦੇ ਚੱਕਰ ਲਾਉਣੇ ਪੈ ਗਏ ਨੇ ਮੌਨਸਟਰ ਮਿਲਣ ਵਾਸਤੇ। ਚਲੋ ਇਨਸ਼ਾਅੱਲਾ ਨਾ ਮੈਂ ਲਾਉਣਾ ਸੰਡੇ ਵਾਲੇ ਦਿਨ, ਤੁਹਾਨੂੰ ਛੁੱਟੀ ਹੋਣੀ ਹੈ ਨਾ, ਮੈਂ ਪ੍ਰੋਗਰਾਮ ਬਣਾਉਣਾ ਵਾ ਸੰਡੇ ਦਾ। ਜੀ ਠੀਕ ਆ, ਓਕੇ ਓਕੇ, ਆਹ ਫੜੋ ਮੋਬਾਈਲ ਜੀ। ਅਤੇ ਆ ਜੀ ਦੋਸਤੋ, ਮੌਨਸਟਰ ਨਾਲ ਆਪਣੀ ਆਖਰੀ ਮੁਲਾਕਾਤ। ਮੌਨਸਟਰ ਕੋਈ ਮੁਰਗੀ ਨਾ ਛੱਡੀ ਨਾ ਜੀ, ਕੋਈ ਬੱਕਰੀ ਨਾ ਛੱਡੀ, ਇੰਨਾ ਕਿ ਤੁਹਾਨੂੰ ਤੰਗ ਕਰੀ ਨਾ ਕਿ ਕਹਿਣ ਕੇ ਭਾਈ ਆ ਕੇ ਮੌਨਸਟਰ ਲੈ ਜਾਓ। ਠੀਕ ਹੈ, ਇਹ ਜੀ ਮੌਨਸਟਰ ਨਾਲ ਜਾ ਆਪਣੀ ਲਾਸਟ ਮੁਲਾਕਾਤ ਆ। ਲਾਸਟ ਕੀ ਮਤਲਬ, ਲਾਸਟ ਆਪਣੇ ਕੋਲ ਆ ਜਾ ਰਿਹਾ ਨਵੇਂ ਘਰ, ਅਤੇ ਹਾਏ ਮੌਨਸਟਰ ਸੁਣਾ, ਆਹ ਦਹਿਸ਼ਤ ਗੱਦੀ ਦਾ ਨਿਸ਼ਾਨ ਨਜ਼ਰ ਆ ਰਿਹਾ ਨਾ ਸਿਰ ਦੇ ਉੱਤੇ ਸਾਰੇ, ਪੈਰ ਨੂੰ ਸੱਟ ਲਵਾਈ, ਬੋਲੀ ਕੁੱਤੀ ਨਾਲ ਉਹਦੇ ਨੂੰ ਫਿਰ ਲੜ ਪਿਆ,
ਤੇ ਜ਼ਰਾ 4 ਦਿਨ ਦਾ ਥੋੜਾ ਜਿਹਾ ਗੁੱਸਾ ਵੀ ਠੰਡਾ ਹੋ ਜਾਏਗਾ ਨਾਲੇ ਤਿਆਰੀ ਸ਼ਾਰੀ ਜਦੋਂ ਹੋਈ ਨਾ ਇਹਦੀ ਫਿੱਟ ਹੋਇਆ ਇੱਕ ਦੁਆਰੀ ਲੜ ਕੇ ਤੇ ਜ਼ਰਾ ਤਸੱਲੀ ਹੋ ਜਾਏਗੀ ਤੇ ਬੱਚੇ ਬੁੱਚੇ ਲੈਣੇ ਅਸੀਂ ਤੇ ਇਹਦੇ ਸਟਾਲਾ ਜਦੋਂ ਆਣੀ ਅਸੀਂ ਫਿਰ ਜਲ ਲੈ ਆਉਣਾ ਵਾਂ ਜਾਂ ਲੈ ਜਾਵਾਂਗੇ ਗੁੱਥੀ ਲੈ ਜਾਵਾਂਗੇ ਜਿੱਦਾਂ ਵੀ ਹੋਈ ਅੱਜ ਤੱਕ ਰਾਸ ਹੀ ਕਰਾਉਣੇ ਬੱਚੇ ਲੈਣੇ ਅਸੀਂ ਕਿਹੜਾ ਲੜਾਉਣਾ ਆ ਤੇ ਉਮੀਦ ਆ ਜੀ ਨਾਮ ਕੀ ਤੁਹਾਡਾ ਭਲਾ ਅਮਰ ਸਈਦ ਡਾਕਟਰ ਸਾਹਿਬ ਅਮਰ ਸਈਦ ਅਮਰ ਬਾਈ ਉਮੀਦ ਆ ਇਨਸ਼ਾਅੱਲਾ ਤਾਲਾ ਨਾ ਤੁਹਾਨੂੰ ਮਜ਼ਾ ਆਏਗਾ ਸ਼ੌਕ ਦਾ ਠੀਕ ਆ ਤੁਹਾਨੂੰ ਥੋੜਾ ਜਿਹਾ ਤਕਲੀਫ ਬਰਦਾਸ਼ਤ ਕਰਨ ਦਾ ਵੀ ਮਜ਼ਾ ਆਏਗਾ ਮੁਰਗੇ ਰੱਖੇ ਨਾ ਕਿ ਨਹੀਂ ਛੋਟੇ ਭਾਈ ਰੱਖੇ ਨਾ ਇੱਕ ਤਾਂ ਅੱਜ ਤੋਂ ਬਾਅਦ ਤੇਰੀ ਭਰਾਵਾਂ ਨਾਲ ਮੁਖਾਲਫਤ ਸ਼ੁਰੂ ਆ ਨਹੀਂ ਨਹੀਂ ਉਹ ਵੈਸੇ ਮਤਲਬ ਉਹਨਾਂ ਨੇ ਦੂਰ ਰਹਿੰਦੇ ਆ ਨਾ ਮੁਰਗੇ ਅਸੀਂ ਅਲੱਗ ਰੱਖੇ ਆ ਪੋਰਸ਼ਨ ਨਹੀਂ ਨਹੀਂ ਇਦਾਂ ਨਹੀਂ ਕਰਦਾ ਹੈਗਾ ਜਦੋਂ ਕੋਈ ਕੋਲ ਹੋਵੇ ਫੇਰ ਨਹੀਂ ਕੁਝ ਕਰਦਾ ਜਦੋਂ ਕੋਈ ਕੋਲ ਨਾ ਹੋਵੇ ਨਾ ਹਾਂਜੀ ਤੇ ਫਿਰ ਜਰਾ ਥੋੜੀ ਜਿਹੀ ਇਹਨੂੰ ਨਾ ਸ਼ੁਰੂ ਹੁੰਦੀ ਆ ਮਸਤੀ ਆ ਦੇਖੋ ਇਹ ਬਿਲਕੁਲ ਕਮਜ਼ੋਰ ਜੇ ਹਾਂ ਇਹ ਫਿਰ ਵੀ ਅਵੇਲਾ ਪੂਰਾ ਜਾਂਦਾ ਇਹ ਤੇ ਕੁਝ ਵੀ ਨਹੀਂ ਜਦੋਂ ਨੇ ਕੁੱਤੀਆਂ ਲੜਿਆ ਨਾ ਬੁਲੀ ਨਾਲ ਹਾਂਜੀ ਹਾਂਜੀ ਤੁਸੀਂ ਦੇਖ ਲਿਆ ਤੁਸੀਂ ਕਹਿੰਦਾ ਇਹ ਉਹ ਇਹ ਡਿੱਗਿਆ ਕਿਉਂ ਨਹੀਂ ਮਰਿਆ ਕਿਉਂ ਨਹੀਂ ਹੈਗਾ ਹਾਲਾਂਕਿ ਬੁਲੀ ਦਾ ਐਡਾ ਮੂੰਹ ਸੀ ਮੁੰਡਾ ਕਹਿੰਦਾ ਜੇ ਇਹਨੇ ਵਿੱਚ ਆਏ ਨਹੀਂ ਨਾ ਗਰਦਨ ਇਹਦੀ ਮੂੰਹ ਦੇ ਵਿੱਚ ਭਵਾਂ ਨੂੰ ਮਾਰ ਹੀ ਦਿੰਦੀ ਹਾਂਜੀ ਮਗਰ ਗੱਲ ਇਹ ਹੁੰਦੀ ਕਹਿੰਦੇ ਹੁੰਦੇ ਆ ਕਿ ਗੱਲ ਨਸਲਾਂ ਦੀ ਹੁੰਦੀ ਆ ਬਿਲਕੁਲ ਜੀ ਠੀਕ ਆ ਨਸਲ ਆਪਣਾ ਆਪ ਦੱਸਦੀ ਆ ਬੋਲ ਕੇ ਵੀ ਲੜ ਕੇ ਵੀ ਹਰ ਲਿਹਾਜ਼ ਦੇ ਨਾਲ ਹਾਂਜੀ ਤੇ ਉਮੀਦ ਆ ਜੀ ਜਨਾਬ ਅੱਲਾਹ ਤਾਲਾ ਤੁਹਾਡਾ ਸ਼ੌਕ ਸਲਾਮਤ ਰੱਖੇ ਠੀਕ ਆ ਦੁਆਵਾਂ 'ਚ ਯਾਦ ਰੱਖਿਓ ਠੀਕ ਆ ਤੇ ਮਿਲਾਂਗੇ ਆ ਕੇ ਮੌਸਮ ਹੁਣ ਇੱਕ ਚੱਕ ਰਾਮ ਦਿਵਾਲੀ 'ਚ ਉਸ ਵਕਤ ਤੱਕ ਇਜਾਜ਼ਤ ਦਿਓ ਫਿਰ ਅੱਲਾਹ ਹਾਫਿਜ਼।